अस्सलामुअलैकुम व्यूअर्स, उम्मीद करता हूँ आप सब खैरियत से होंगे। मैं हूँ जनैद अशरफ और आज ये वीडियो हमारे दूसरे चैनल पर अपलोड हो रही है जिसका नेम है अर्न थ्रू एनिमल्स। ठीक है, तो वीडियो का बेसिकली हम एनिमल्स में सबसे पहले बकरियों से स्टार्ट करने जा रहे हैं, बकरियों की फार्मिंग, फिर कैटल फार्मिंग, ऐसा ऐसा टोटल जानवरों को इंशाल्लाह कवर करेंगे। अच्छा जी, सबसे पहले मेरे साथ अशरफ साहब मौजूद हैं, इनका गोट फार्मिंग में काफ़ी एक्सपीरियंस है माशाल्लाह, 40 साल का तकरीबन इनका एक्सपीरियंस है। ठीक है, तो माशाल्लाह रेवड़ भी इनका मैं आपको दूसरे चैनल पर दिखा चुका हूँ, हमारा अपना ही माल है। ठीक है, तो इनसे मैं आज बात करता हूँ कि एक आम बंदा बकरियाँ कैसे पाल सकता है, कहाँ से ख़रीदे, क्या खुराक दे, क्या उनका शेड बनाना चाहिए, नहीं बनाना चाहिए, मुलाजम कहाँ से रखे, ये टोटल बात इंशाल्लाह आज इस वीडियो में होगी। तो चले वालेकुम जी। वालेकुम सलाम जी, क्या हाल है जी? अल्हम्दुलिल्लाह दुआ। अरे सर, आपने एक दफ़ा नाम बोल दो। मोहम्मद अशरफ गुजर। मोहम्मद अशरफ गुजर, आपने सर लोकेशन अपना एड्रेस की है जी? जिला साहिवाल है। जिला साहिवाल है जी। अड्डा कादराबाद। अड्डा कादराबाद नंबर 44R। चक नंबर 44R। ठीक है जी। अच्छा सर, दूसरे चैनल पे वीडियो ऐसी चढ़ रहे हैं तो टॉपिक ये है जी, लोग बकरियां कैंज पाल सकते हैं। आजकल यूट्यूब पे हर बंदा ही इदां दी वीडियो बना रहे हैं, ना उन्हां दा कोई तजर्बा हुंदा है बिल्कुल नहीं, कि जिन्होंने कभी बकरी नूं हाथ नहीं ना लाया वो बह के वीडियो बना दिंदे कि इंज बकरियां पाल लो तुसीं, लेकिन जिहड़ा तजर्बे वाला बंदा उहनूं ज्यादा इलम हुंदा वो गुजरे हुंदे ने हालातां चों, इस लई असीं तुहाडे कोल वीडियो बनाउण आए हां। अच्छा सर, बंदे नूं शुरू तो दसो बकरियां अच्छी हाई ज्यादा कीमती खरीदनी चाहिए है या थोड़े जे घट पैसे वाली खरीदनी चाहिए? देखो जी, जे ते पैसे तुहाडे कोल ज्यादा ने, ठीक है जी, बकरी मेरी ते गुजारिश है वी जदों भी लैनी है 30-35-40 तो थले लवो, ठीक है जी, लवो लाल डब्बी काली डब्बी चीनी लै लो भावें, हाँ जी, दो बच्चे वाली बकरी लैनी जिहदे मगर दो बच्चे है, बंदा कोई सियाणा समझदार हलाल दे मां प्यो दा होवे बीमार हो जाने लैके देनी है कहना ना, मंडी जाओ किसी तो लवो, अपने तमाते लवो, किसी तो ना विश्वास किसी तो लो कह मेनू कह नहीं, अपनी मर्जी ना लवो, ठीक है जी, दो बकरे वाली बची बकरी लवो 30-25-35 बकरा लिया के भावे 5 लाख का 2 लाख का लख का छोटा बच्चा लै लो 30 का लै लो 40 का, ठीक है जी, वो क्रॉस कर लो इंशाल्लाह ओदी नस्ल चेंज करो, ठीक है जी, महंगी बकरी नहीं ले जाती 50-100 लाख की, हूँ असी साड़ियाँ बकरियां महंगियां ने, शौक है साडा भी सानू बेचन का घट, शौक है रखने का बहुता वा, ठीक है जी, बाकी इंशाल्लाह तुसीं नस्ल इस तरह तैयार करनी है बकरा चंगा छड़ के, ठीक है। अच्छा जी, दो बच्चे ने तुसीं गल कीती बकरी ने, ये तो माशाल्लाह काफी मुनाफे च आ जांदी चीज, बच्चे भी वड्डे हो जांदे, मैं तुहानूं दसना ना तुसीं दो बच्चे वाली बकरी लओगे 25-30-35 की, कोई टैड़ी डोग नहीं लभदी, बकरी तो लभदी 30-35 की, आम तौर के किसी को लै लो पिंडां च लै लो मंडियों लै लो फैसलाबाद साहिवाल जिधर बावलपुर बावल नगर इन्हें मदरसे मंडी इन्हें मंडियों आप जाओ ख्याल करो किसी सियाने बंदे ना लैके मैं अपनी मजदूरी 1000 रुपया 500 बकरी का ले ला 1000 ले ला बकरी का, हाँ जी, 10 बकरियां ले 10000 रुपया ले ला, ठीक है, लैके सू ए देनी अपने माँ प्यो के कुरान चक के भी ये नहीं भी सू भी बकरी उन्होंने भी राल जाओ उधरों 2000 ले लो इधरों भी ले लो तो मोछा पा के 40 ले लो, ठीक है जी, अपनी मर्जी ने लवो अच्छे बंदे ने मत्थे लगो, ठीक है। अच्छा जी, यह हूँ बकरी तुसी दस्से है बंदे नू मंडी चो खरीदनी चाहिए या फार्म तो? फार्म जी तो तुहानू महंगी टक्करनी है, महंगी टक्करनी, मंडियों भी तुहानू बीमार टक्करनी है, हाँ जी, कोई समझदार बंदा आवे जिहड़ा जरूरतमंद घरां दे विच तुरिया रहे कसाई नाल राबता करो, जिहड़े नहीं टोकरियां लैके बाहर पिंडां ही फिरदे, हाँ जी हाँ जी, इहनू कहा जी 25-30 दी बकरी लैणी है, फोन वाली सुई होवे मगर बच्चे वाले, सही है जी, दसो उहनू 20-25 दी, हाँ जी, इहदे नाल कहो जी असीं लैणी 40 स्टार्टिंग, उह पहले 30 वाली चुक के 40 ठोकी रखदा, इदां ही दो बच्चियां दी बकरी लवो, दो दी है ना तुहानू मैं दसणा वंड करके भी एक बकरी तुम 30 की लै ली आ, 40 की लै ली, 40 के तुम 3 भारू आ गए 15-15 हज़ार ची, तुम बच्चा देना वा कल 40 हज़ार बिल्कुल, इदा ही है, ठीक है जी, तो तीन जानवरों के जिनी देर बकरी बकरा चंगा लिया क्रॉस करोगे उन्नी देर मगले बच्चे ना रल जाते हैं, इस तरह कमाई भी बहुत ही है, काम भी चंगा वा, ठीक है जी, बकरा चंगा छोड़ो, ठीक है जी। अच्छा जी, एक और चीज, बंदे नूं जिते नवा नवा बकरी फार्मिंग करदा है, हाँ जी, काफी दोस्त कहंदे तुसीं शेड बना लो, तुसीं जगह इंज कर लो, तुसीं टूटियां ला लो, आ कर लो, थोड़ी दोगली लै लो, हाँ जी, दोगली लै लो, बकरा चंगा लिया क्रॉस कर लो, तैयार दवाइयां टीके जिहड़े डॉक्टर अच्छा होवे, गवर्नमेंट वैसे सहूलतां सानू ते 20 दिन दे 75 फार्म च सानू ना सहूलतां बहुत दित्तियां दे रही है, डॉक्टर साडे आप आके टीके लाउंदे ने, हाँ जी, गवर्नमेंट वाले, ठीक है जी, ते दवाइयां भी सानू आप दे के जांदे ने, ठीक है, माशाल्लाह शुक्र अलहमदुल्ला, इसदे भी गलानी करने बथेरा कुछ
ਦਿੱਤਾ ਵਾ ਮਾਸ਼ਾ ਨਵਾਜ਼ ਸ਼ਰੀਫ ਦੀ ਹਕੂਮਤ ਦੇ ਬੜਾ ਕੁਛ ਸਾਨੂੰ ਬੱਕਰਿਆਂ ਨੂੰ ਪੈਸੇ ਦਿੰਦੇ ਸਨ ਦਾਣੇ ਵੀ ਸਭ ਕੁਛ ਸੀ ਸਹੀ ਸਹੀ ਹੁਣ ਵੀ ਦਿੰਦੇ ਪਏ ਦਵਾਈਆਂ ਦਾਰੂ ਅਸੀਂ ਐਵੇਂ ਕਹੀਏ ਵੀ ਸਪਰੇਵਾਂ ਵੀ ਕਰਕੇ ਵਾੜੇ ਜਾਂਦੇ ਨੇ ਸਹੀ ਜੀ ਛੋਟਾ ਬਰਾਂਡਾ ਪਾਵੋ ਪੰਜ ਦਸ ਮਰਲੇ ਜਗ੍ਹਾ ਹੋਵੇ ਵੀਹ ਪੱਚੀ ਭਰੂ ਉੱਥੇ ਆਰਾਮ ਮਰਲੇ ਦੇ ਵਿੱਚ ਜਾਂ ਤੀਹ ਤੀਹ ਭਰੂ ਗੁਜ਼ਾਰਾ ਕਰ ਜਾਂਦੇ ਜੀ ਠੀਕ ਹੋ ਗਏ ਨਹੀਂ ਕਿ ਤੁਸੀਂ ਕਹਿ ਰਹੇ ਜੇ ਸ਼ੁਰੂ ਤੇ ਸ਼ੈਡ ਨਾ ਬਣਾਓ ਐਡਾ ਔਖਾ ਮੀਨ ਕਿ ਮਹਿੰਗਾ ਜਾਇਸ਼ ਹੈ ਕਿ ਨਾ ਬਣਾਓ ਨਾ ਬਣਾਓ ਮਹਿੰਗੇ ਨਾ ਜਾਓ ਜ਼ਿਆਦਾ ਮਹਿੰਗੇ ਕੀ ਜ਼ਰੂਰਤ ਆ ਠੀਕ ਹੈ ਜੀ ਠੀਕ ਹੈ ਤੇ ਹੁਣ ਸਮੇਂ ਤਾਂ ਮੌਸਮ ਕੰਮ ਹੀ ਸਿੱਧਾ ਹੋ ਗਿਆ ਵਾ ਅੱਗੇ ਤਾਂ ਅਸੀਂ ਬਹੁਤ ਤੰਗ ਹੁੰਦੇ ਸਾਂ ਹਾਂਜੀ ਹੁਣ ਤਾਂ ਮਾਸ਼ਾਅੱਲਾ ਸੈਲ ਜਿਹਾ ਵਾ ਜਿਹੜਾ ਚੱਲਦਾ ਪਿਆ ਹਾਂਜੀ ਸੈਲ ਹੀ ਪਾ ਲਓ ਸਰਦੀ ਦੇ ਵਿੱਚ ਸਹੀ ਹੈ ਜੀ ਗਰਮੀ 'ਚ ਵੀ ਪਾ ਲਓ ਹਾਂਜੀ ਥੋੜ੍ਹਾ ਜਿਹਾ ਇੱਕ ਬੰਦਾ ਸੌ ਭਰ ਸੰਭਾਲ ਸਕਦਾ ਨਾਲੇ ਆਪਣਾ ਕੰਮ ਵੀ ਕਰ ਸਕਦਾ ਠੀਕ ਹੈ ਜੀ ਪਾਣੀ ਆਪ ਰੱਖੋ ਬਰਤਨ ਦੇ ਵਿੱਚ ਰੱਖ ਕੇ ਨਾ ਤਾਜ਼ਾ ਪਾਣੀ ਤੁਰਲੀ ਲੱਗੀ ਹੋਵੇ ਹਾਂਜੀ ਦੋ ਟਾਈਮ ਬਰਤਨ ਧੋਤੇ ਸਾਫ਼ ਕਰਕੇ ਰੱਖ ਗਏ ਤੁਰਲੀ ਬਣਾ ਲਓ ਠੀਕ ਹੈ ਜੀ ਜੋ ਵੀ ਬਣਾਉਣਾ ਆਪਣੀ ਨਜਾਇਜ਼ ਨਾਲ ਬਣਾਉਣਾ ਬਣਾਉਣਾ ਅਸੀਂ ਤੁਹਾਨੂੰ ਦੱਸਦੇ ਅਸੀਂ ਹੁਣ ਟੱਪ ਰੱਖੇ ਹੋਏ ਨੇ ਹਾਂਜੀ ਅਸੀਂ ਖੁਦ ਦਾਲ ਚੁੱਕ ਕੇ ਲਿਆ ਕੇ ਨਾ ਵਿੱਚ ਭਰ ਕੇ ਰੱਖ ਦਈਦੇ ਮੋਜ ਧੋ ਕੇ ਬਰਤਨ ਬਾਹਰ ਕੱਢ ਦੇ ਮਾਲ ਬਾਹਰ ਚੱਲ ਜਾਂਦਾ ਸਹੀ ਹੈ ਜੀ ਅਸੀਂ ਤਾਂ ਖੁਦ ਆਪ ਕਰਨੇ ਆ ਭਾਈ ਅਸੀਂ ਕਿਹੜਾ ਕਿਸੇ ਕਰਾਉਂਦੇ ਹਾਂ ਅੱਛਾ ਜੀ ਬੱਕਰੀਆਂ ਚਰਾਈ ਤੇ ਜ਼ਿਆਦਾ ਫਾਇਦਾ ਹੈ ਜਾਂ ਫਾਰਮ ਤੇ ਰੱਖ ਕੇ ਦੇਖੋ ਜੀ ਚਰਾਈ ਦੇ ਵਿੱਚ ਵੀ ਫਾਇਦਾ ਹੀ ਫਾਇਦਾ ਵਾ ਜਿਹਨੂੰ ਹਜ਼ਾਰ ਰੁਪਇਆ ਦੇਣਾ 1500 2000 ਰੁਪਇਆ ਲੈ ਲੈਂਦਾ ਵਾ ਚਰਾਈ ਵਾਲਾ ਹਾਂਜੀ ਜਿਹਨੇ ਸੇਵਾ ਅਸਲੀ ਕੇਅਰਿੰਗ ਕਰਨੀ ਆ ਹਾਂਜੀ ਤੇ 2000 ਰੁਪਇਆ ਖਰਚਾ ਕੋਈ ਨਹੀਂ ਹੁੰਦਾ ਹਾਂਜੀ ਵੀ ਨਹੀਂ ਮੈਂ ਪੁੱਛ ਰਿਹਾ ਕਿ ਬੱਕਰੀਆਂ ਤੁਸੀਂ ਹੁਣ ਆਪਾਂ ਬਾਹਰ ਲੈ ਕੇ ਜਾਈਦੀਆਂ ਨੇ ਉਹਨਾਂ ਚਰਾਣ ਹਾਂਜੀ ਇੰਝ ਬੱਕਰੀਆਂ ਜ਼ਿਆਦਾ ਸਹੀ ਮੋਟੀਆਂ ਤਾਜ਼ੀਆਂ ਹੁੰਦੀਆਂ ਜਾਂ ਘਰੇ ਰੱਖ ਕੇ ਕਿੱਲੇ ਦੇ ਜੀ ਘਰੇ ਰੱਖ ਕੇ ਬਾਹਰ ਸਾਨੂੰ ਤਾਂ ਪਤਾ ਨਾ ਧੁੱਪੇ ਸਾਨਾ ਪੈਂਦਾ ਵਾ ਕਿਸੇ ਟਾਈਮ ਨਹੀਂ ਲੱਭਦੇ ਮਹਿੰਗੇ ਵੀ ਸੀ ਅਸੀਂ 10-10 ਹਜ਼ਾਰ ਦੇ ਪੱਠੇ ਲੈ ਕੇ ਦਿਹਾੜੀ ਚਾਰ ਲਈਦੇ ਨੇ ਕਿਸੇ ਟਾਈਮ ਸਾਨੂੰ ਸਾਡਾ ਫ੍ਰੀ ਸਰਦਾ ਬਹੁਤ ਆ ਸਹੀ ਹੈ ਜੀ ਕੋਈ ਇਹ ਨਹੀਂ ਵੀ ਰੋਜ਼ ਮਸੀ ਤੰਗੀ ਹੁੰਦੀ ਹੈ ਅਤੇ ਰੋਜ਼ ਯਾਨੀ ਕਿ ਪੱਠੇ ਵੀ ਨਹੀਂ ਲੱਭਦੇ ਠੀਕ ਹੈ ਜੀ ਹੁਣ ਗਰਮੀ ਆ ਗਈ ਹੁਣ ਸਾਨੂੰ ਪਤਾ ਜਿਵੇਂ ਗਰਮੀ ਦੇ ਵਿੱਚ ਅਸੀਂ ਬਾਹਰ ਯਾਨੀ ਕਿ ਤੰਗ ਹੋ ਕੇ ਮਾਲ ਚੱਲ ਰਹੇ ਹਾਂ ਠੀਕ ਹੈ ਜੀ ਅਸੀਂ ਹੁਣ ਠੇਕੇ ਲਈ ਪੈਲੀ ਜਾ ਕੇ ਪੱਠੇ ਬੀਜੇ ਜੰਤਰ ਹਾਂਜੀ 2 ਘੰਟੇ ਬਾਹਰ ਫੇਰ ਫੂਰ ਕੇ ਮਾਂ ਨਾਲ ਜਾ ਕੇ ਪੱਠੇ ਛਾਲੀ ਦੀਆਂ ਠੀਕ ਹੈ ਜੀ ਸ਼ਾਮ ਨੂੰ ਲਿਆ ਕੇ ਵਾਲੀਆਂ ਨਾ ਕੁੱਤਰਨੇ ਪੈਣ ਨਾ ਪਾਉਣੇ ਪੈਣ ਪਾਣੀ ਧੋਣਾ ਬਸ ਕਰੇ ਠੀਕ ਅੱਛਾ ਜੀ ਬੰਦੇ ਬੱਕਰੀਆਂ ਰੱਖ ਲੈਂਦੇ ਬਾਅਦ ਚੋਂ ਕਹਿੰਦੇ ਨੇ ਬੱਕਰੀਆਂ 30 ਹੋ ਗਈਆਂ ਸਾਡੇ ਕੋਲ ਲੇਕਿਨ ਅਸੀਂ ਹੁਣ ਇਕੱਲਾ ਬੰਦਾ ਨਹੀਂ ਚਾਰ ਸਕਦਾ ਨਹੀਂ ਜੀ ਇਕੱਲਾ ਬੰਦਾ ਤੇ ਮਾਸ਼ਾਅੱਲਾ ਹੁਣ ਤੇ ਦੌਰ ਹੀ ਐਸਾ ਆ ਗਿਆ ਵੀ ਮੁਰਗੀ ਵਾਲਾ ਹਿਸਾਬ ਆ ਖੁਰਾਕ ਪਾਵੋ ਘਰੇ ਬੈਠੀਆਂ ਰਵੋ ਠੀਕ ਬਾਹਰ ਪੱਠੇ ਦਿਸੇ ਜਾਂ ਲੈ ਜਾਓ ਬਾਹਰ ਮੁਲਾਜ਼ਮ ਐਸਾ ਰੱਖੋ ਹਾਂ ਮੁਲਾਜ਼ਮ ਬੰਦੇ ਨੇ ਬੱਕਰੀ ਚਾਰੀ ਹੋਵੇ ਨਾ ਮੁਲਾਜ਼ਮ ਉਹ ਰੱਖੋ ਠੀਕ ਹੈ ਜੀ ਉਹਨੂੰ ਕਹ ਵੀਰੇ ਤੂੰ ਆ ਲੈ ਲਾ ਦੋ ਮੁਲਾਜ਼ਮ ਲੈ ਲਾ ਵੀ ਇੱਕ 10-10 ਤੇ ਲੈ ਲੈ ਇੱਕ 5-15 ਹਜ਼ਾਰ ਹਾਂਜੀ ਉਹਨੂੰ ਕਹ ਬਾਹਰ ਚਾਰ ਉਹਦੀ ਸੇਵਾ ਜਿਹੜਾ ਜ਼ਿਆਦਾ ਕਰੋ ਮੁਲਾਜ਼ਮ ਦੀ ਮੁਲਾਜ਼ਮ ਕਾ ਜਿਹੜਾ ਤਿਆਦ ਨਾ ਫਿਰੋ 4 ਰੁਪਿਆ ਹਾਂਜੀ ਉਹ ਚਾਰ ਲੈਂਦਾ ਵਾ ਬਾਹਰੋਂ ਤੁਹਾਡੀ ਉਹਨੀ ਖਰਚਾ ਉਧਰੋਂ ਘੱਟ ਜਾਂਦਾ ਵਾ ਘੱਟ ਜਾਂਦਾ ਜੀ ਤੇ 40,000 ਰੁਪਏ ਤੇ 50,000 ਤੇ ਤੁਹਾਡੇ ਵੈਸੇ ਖਰਚਾ ਇਹਨਾਂ ਕਰਨਾ ਵਾ ਮਹੀਨੇ ਦਾ ਇਹਨਾਂ ਨੂੰ ਚਾਰਨ ਦਾ ਆਪਣਾ ਪੱਠੇ ਘਰ ਪਾਉਣ ਦਾ ਘਰ ਪਾਉਣ ਦਾ ਜੀ ਬਾਹਰੋਂ ਚਾਰੇ ਹਲਕਾ ਦਾਣਾ ਪਾ ਲਓ ਘਰ ਲਿਆ ਕੇ ਪਾਣੀ ਦਾ ਉਹ ਸਾਫ਼ ਸੁਥਰਾ ਕਰੋ ਕੰਮ ਨਹੀਂ ਠੀਕ ਹੈ ਅੱਛਾ ਮੁਲਾਜ਼ਮ ਪਿੰਡਾਂ 'ਚ ਸਹੀ ਲੱਭਣਗੇ ਜਾਂ ਸ਼ਹਿਰਾਂ 'ਚ ਸ਼ਹਿਰਾਂ ਵਾਲੇ ਤਾਂ ਲੱਗ ਨਹੀਂ ਆਉਂਦੇ ਜੀ ਉਹ ਤਾਂ ਇਹਨਾਂ ਨੂੰ ਨਫ਼ਰਤ ਸਮਝਦੇ ਨੇ ਜਿਹੜੇ ਪਿੰਡਾਂ ਦੇ ਲੋਕ ਦਿਹਾਤੀ ਲੋਕ ਨੇ ਇਹ ਵਿਚਾਰੇ ਕਰ ਸਕਦੇ ਨੇ ਠੀਕ ਹੈ ਜਿਹਨੂੰ ਵੀ ਕਹੋਗੇ ਉਹਨੇ ਕਰਨਾ ਤੁਹਾਡਾ ਕੰਮ ਗੁੱਡ ਹੋ ਗਿਆ ਜੀ ਅੱਛਾ ਜੀ ਇਹ ਬੱਕਰੀਆਂ ਦੀ ਤੁਸੀਂ ਵੈਕਸੀਨ ਵਗੈਰਾ ਡਾਕਟਰਾਂ ਕੋਲ ਕਰਾਉਂਦੇ ਆਪ ਕਰਵਾਉਂਦੇ ਜੇ ਖੁਦ ਅੱਗੇ ਸਾਡੇ ਡਾਕਟਰ ਆਪ ਆ ਜਾਂਦੇ ਆ ਠੀਕ ਹੈ ਜੀ ਸਾਨੂੰ ਵੇਖ ਵੇਖ ਕੇ ਕੋਈ ਤਜਰਬਾ ਆਪਣਾ ਵੀ ਜ਼ਿਆਦਾ ਹੈਗਾ ਵਾ ਅਸੀਂ ਹੁਣ ਤੁਹਾਨੂੰ ਕੀ ਕਹੀਏ ਡਾਕਟਰ ਵੀ ਲਾ ਕੇ ਜਾਂਦੇ ਵੇਖ ਲਈਦਾ ਸਾਨੂੰ ਦੱਸ ਦਿੰਦੇ ਵੀ ਇੱਥੇ ਤੁਸੀਂ ਲਾ ਲਿਆ ਕਰੋ ਸਾਨੂੰ ਉਸ ਨਾਲ 40 ਸਾਲ ਹੋ ਗਏ ਸਾਨੂੰ ਕਰਦਿਆਂ ਨੂੰ ਆਪ ਹਾਂਜੀ ਤੇ ਅਸੀਂ ਆਪਣਾ ਸਾਨੂੰ ਪਤਾ ਵੀ ਜਿਹੜਾ ਟੀਕਾ ਲਾਉਣਾ ਕਿਵੇਂ ਕਰਨਾ ਵਾ ਠੀਕ ਹੈ ਡਾਕਟਰ ਕੋਲ ਜਾ ਕੇ ਦੱਸ ਦਈਏ ਵੀ ਆਹ ਬਿਮਾਰੀ ਆ ਉਹ ਮੈਡੀਕਲ ਸਟੋਰ ਤੇ ਹਾਂਜੀ ਇਨਸ਼ਾਅੱਲਾ ਉਹ ਲਿਆ ਕੇ ਆਪ ਲਾ ਲਈਦਾ ਜੇ ਨਹੀਂ ਸਮਝ ਆਉਂਦੇ ਦੇਖਿਆ ਲੰਘਿਆ ਜਾਨਵਰ ਹਾਂਜੀ ਡਾਕਟਰ ਰਾਸ਼ਦ ਦਾ ਸਾਡੇ ਇਲਾਕੇ 'ਚ ਠੀਕ ਹੈ ਆਪਣੇ ਬਾਹਰ ਫੋਰਾ ਜੋ ਡਿਊਟੀ ਆ ਹਾਂਜੀ ਬੜਾ ਅੱਛਾ ਡਾਕਟਰ ਉਹ ਸਾਨੂੰ ਆ ਕੇ ਸਾਡੇ ਮਾਲ ਨੂੰ ਕਰ ਜਾਂਦਾ ਵਾ ਠੀਕ ਹੈ ਜੀ ਇਨਸ਼ਾਅੱਲਾ ਉਹ ਵੀ ਤੇ ਸਾਡੇ 75 ਫਾਰਮ ਵਾਲੇ ਜਿਹੜੇ ਡਾਕਟਰ ਨੇ ਮੁੰਡੇ ਆ ਫੈਸਲਾਬਾਦ ਦੇ ਇਹ ਵੀ ਡਾਕਟਰ ਯੂਨਸ ਜਿਹੜੇ ਬਾਹਰ ਫੋਰਾ ਦਾ ਬੇਨੀਆਂ ਦਾ ਉਹ ਵੀ ਸਾਡੇ ਇੱਥੇ ਘਰੇ ਆਪ ਆ ਕੇ ਮੀਆਂ ਸਾਡੇ ਮਾਲ ਨੂੰ ਕਰਕੇ ਜਾਂਦਾ ਠੀਕ ਹੈ ਅੱਛਾ ਬੰਦੇ ਨੇ ਬੱਕਰੀਆਂ ਪਾਲ ਲਈਆਂ ਜੀ ਉਹਨੂੰ ਮੀਨ ਕਿ ਉਹ ਦੁੱਧ ਵਗੈਰਾ ਸੇਲ ਕਰ ਸਕਦਾ ਬੱਕਰੀਆਂ ਦੁੱਧ ਵਿਕਦਾ ਕਿ ਨਹੀਂ ਵਿਕਦਾ ਇਹ ਦੱਸੋ ਵਿਕਦਾ ਜੀ ਦੁੱਧ ਹੁਣ ਸਾਡੇ ਕੋਲ ਮਾਸ਼ਾਅੱਲਾ ਸੁਬਾਹ ਦੀ ਚੋ ਕੇ ਦਿੱਤਾ ਵਾ ਹਾਂਜੀ ਦੋ ਟਾਈਮ ਨਹੀਂ ਦਿੱਤਾ ਮੈਂ ਤੁਹਾਨੂੰ ਆਖੀ 1.5 ਕੁ ਮਣ ਦੁੱਧ ਹੋਇਆ ਵਾ ਇੱਕ ਟਾਈਮ ਦਾ ਬਾਕੀ ਇੱਕ ਟਾਈਮ ਬੱਚਿਆਂ ਨੂੰ ਚੰਗਾਤਾ ਜ਼ਿਆਦਾ ਠੀਕ ਹੈ ਕੋਈ ਥੋੜ੍ਹਾ ਥੋੜ੍ਹਾ ਬੱਚਿਆਂ ਨੂੰ ਫਿਰ ਛੱਡ ਦਿੱਤਾ ਠੀਕ ਹੈ ਚੋ ਕੇ ਦੁੱਧ ਹੀ ਨਹੀਂ ਦਿੱਤਾ ਠੀਕ ਹੈ ਜੀ ਹਾਂਜੀ ਤੇ ਇੱਕ ਦੁੱਧ ਤੁਹਾਡਾ ਕਿਲੋ ਕਿੰਨੇ ਦਾ ਸੇਲ ਹੁੰਦਾ ਜੀ ਸਾਡਾ ਦੁੱਧ ਜੀ ਤੁਹਾਨੂੰ ਸਿੱਧੀ ਗੱਲ ਦੱਸਣਾ ਸਾਡਾ 2400 ਰੁਪਏ ਮਣ ਨੂੰ ਦਿੰਦੇ ਆ ਦੁੱਧ 2400 ਰੁਪਏ ਮਣ 2400 ਰੁਪਏ ਮਣ 60 ਰੁਪਏ ਬਹਿ ਜਾਂਦਾ ਵਾ ਠੀਕ ਹੈ ਜੀ ਇਹ ਦੇ ਦੇਣਾ ਵਾ ਕਿਉਂਕਿ ਜੀ ਕਾਫੀ ਦੋਸਤ ਕਹਿੰਦੇ ਨੇ ਇੱਧਰ ਮਦਰਸਾ ਮੰਡੀ ਵਾਲੀ ਸਾਈਡ ਦੇ ਮੈਨੂੰ ਕਾਫੀ ਦੋਸਤਾਂ ਨੇ ਮੈਸੇਜ ਕੀਤੇ ਸੀ ਕਿ ਸਾਡੇ ਦੁੱਧ ਪਤਾ ਨਹੀਂ ਸੇਲ ਹੁੰਦਾ ਜਾਂ ਨਹੀਂ ਮੀਨ ਕਿ ਉਹ ਆ ਕੇ ਨਾ ਬਾਹਰ ਦੇ ਮੁਲਕ ਸੀ ਜੋ ਆ ਕੇ ਬੱਕਰੀਆਂ ਪਾਲਣਾ ਚਾਹ ਰਹੇ ਸੀ ਤੇ ਮੈਂ ਕਿਹਾ ਸੀ ਕਿ ਸੇਲ ਯਾਰ ਹੁੰਦਾ ਅਸੀਂ ਆਪ ਸੇਲ ਕਰੀਦਾ ਮੈਂ ਤੁਹਾਨੂੰ
ਹੁਣ ਬੰਦਾ ਇੱਕ ਬੰਦਾ ਬੈਠਾ ਪਿਸ਼ਾਵਰ ਚ ਜਾਂ ਹੋਰ ਕਿਸੇ ਸ਼ਹਿਰ ਚ ਓਹਨੂੰ ਸ਼ੌਕ ਹੈ ਜੀ ਬੀਤਲ ਦਾ ਉਹ ਮੈਨੂੰ ਜਿਹੜਾ ਦੋਸਤ ਇਹੀ ਕਹਿੰਦੇ ਅਸੀਂ ਬੀਤਲ ਰੱਖ ਕੇ ਅਸੀਂ ਆਪਣਾ ਸ਼ੌਕ ਕਰਨਾ ਬੀਤਲ ਕਿਸੇ ਨੂੰ ਪਤਾ ਹੈ ਨੀ ਬੀਤਲ ਬੀਤਲ ਰੰਗ ਵੇਖ ਕੇ ਬੀਤਲ ਕਹਿ ਦਿੰਦੇ ਆ ਹਾਂਜੀ ਕਾਲਾ ਲੈ ਲਓ ਰੰਗ ਦੱਬਾ ਲੈ ਲਓ ਕੋਈ ਸਮਝਦਾਰ ਬੰਦੇ ਲੈ ਲਓ ਮੈਂ ਤੁਹਾਨੂੰ ਕਹਿੰਦਾ ਬੀਤਲ ਬੂਤਲ ਨੇ ਵੱਖਰਾ ਚੰਗਾ ਬੀਤਲ ਜਾ ਕੇ ਛੱਡੋ ਮੈਂ ਤੁਹਾਨੂੰ ਦੱਸਣਾ ਮੈਂ ਨਾਮ ਜਿਹਨਾਂ ਬੰਦਿਆਂ ਨੇ ਮਾਗੇ ਵੀ ਲਏ ਨੇ ਹਾਂਜੀ ਉਹ ਦੁਬਾਰਾ ਫਿਰ ਸੁਣ ਲਓ ਠੀਕ ਹੈ ਜੀ ਜਿੱਦਾਂ ਸਾਹੀਵਾਲ ਦੇ ਵਿੱਚੋਂ ਚੌੜੀ ਪੱਪੂ ਆ ਜੀ ਹਾਂਜੀ ਪੱਪੂ ਸਿੱਧੀ ਵੀਰ ਹਾਂਜੀ ਤੇ ਜਿਹਨਾਂ ਕੋਲ ਜਾਣੀ ਕਿ 6 ਨਸਲਾਂ ਨੇ ਜਿਹਨਾਂ ਨੇ ਬੱਕਰੇ ਰੱਖੇ ਨੇ ਦੀਮਾ ਬਾਊ ਚੀਕਾ ਗੁੱਜਰ ਹਾਂਜੀ ਤੇ ਕੋਈ ਸਾਡੇ ਘਰ ਨੇ ਆਪਣੇ ਸਿਰਫ ਗੁੱਜਰ ਦੇ ਜਾਫਰ ਸਬਾਣਾ ਜਿਹਨੂੰ ਅਸਨੈਣ ਜਿਹਨੂੰ ਕਹਿੰਦਾ ਜਦੋਂ ਕਹਿੰਦਾ ਮੇਰੇ ਘਰੋਂ ਬੀਲ ਜਾਲ ਜਾ ਕੇ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਸੀ ਵੀ ਨਾਗਰੀ ਬੱਕਰੀ ਜ਼ਿਲ੍ਹਾ ਸਾਹਿਵਾਲ ਜੋ ਤਿਆਰ ਕਰਨ ਵਾਲਾ ਸੀ ਸਾਡਾ ਘਰ ਆ ਪਰ ਅਸੀਂ ਲੋਕਾਂ ਨੂੰ ਇਹ ਕਹਿੰਦੇ ਮੈਂ ਖਰਾਬ ਨਾ ਹੋਵੋ ਐਵੇਂ ਲੋਕਾਂ ਦੇ ਮਗਰ ਨਾ ਲੱਗੋ ਮਰਜ਼ੀ ਆਪਣੀ ਕਰੋ ਬਸ ਠੀਕ ਹੈ ਜੀ ਤੇ ਨਾਮ ਸੁਣ ਲਓ ਵੀ ਜਿੱਥੋਂ ਵੀ ਕਿਸੇ ਕੋਲ ਲੈ ਲਓ ਬੱਕਰਾ ਮੁਲਤਾਨੋ ਮਿਸਾਲ ਹੈ ਵੀ ਫੁੰਮਣ ਆ ਜੈਮਲ ਆ ਗੁਲਦਾਰ ਆ ਉਹ ਦੋ ਤਿੰਨ ਭਾਈ ਨੇ ਉਹਨਾਂ ਨੂੰ ਚੰਗੀਆਂ ਨਸਲਾਂ ਨੇ ਉਸ ਵੇਲੇ ਚਿੰਨੀਆਂ ਚੰਨੂ ਹੈਗਾ ਛੌਂਕਾ ਗੁੱਜਰ ਹਾਂਜੀ ਮਲਕ ਬੂਟਾ ਠੀਕ ਹੈ ਅਤੇ ਉਰਲੇ ਪਾਸੇ ਚੀਚਾ ਬੰਨੀ ਕੋਲੇ ਆ ਮੁੰਨੇ ਕੇ ਮੁਲਤਾਨ ਦੇ ਕੋਲੇ ਮਾਨੀ ਸਾਈ ਮੁੰਡਾ ਚੰਗਾ ਵਾ ਚੌਵੀ ਚੱਕ ਚ ਉਹ ਵੀ ਅੱਛਾ ਮੁੰਡਾ ਉਹਨੂੰ ਵੀ ਸ਼ੌਂਕ ਆ ਇਹਨਾਂ ਕੋਲ ਲਵੋ ਵੀ ਉੱਧਰੋਂ ਜੋ ਬਹੁ ਪਠਾਨ ਹੋਇਆ ਠੀਕ ਹੈ ਜੀ ਅਤੇ ਬਿਹਾਰੀ ਦੇ ਵਿੱਚ ਕੁਛ ਘਰ ਬੈਠੇ ਨੇ ਖਤਮ ਕਾਫੀ ਸਾਰੇ ਬੰਦੇ ਰੋੜ ਟੁੱਡੀ ਇਹਨਾਂ ਦੇ ਕੋਲ ਜਿਵੇਂ ਮਰਜ਼ੀ ਲਵੋ ਵੀ ਬੁਰਾ ਬਿਹਾਰੀ ਆ ਆਰਫ ਵਾਲੇ ਚੌਵੀ ਅਸਦ ਬਿੱਲੂ ਮੁੰਡਾ ਸਦੀਕ ਦਾ ਮੁੰਡਾ ਇਹਨਾਂ ਕੋਲ ਪਾਕ ਬੰਧਨ ਇਹਨਾਂ ਕੋਲ ਹੈਗਾ ਵਾ ਸਲੇਮ ਕੋਟੀਆਂ ਕੋਲ ਗੁਰੂਕਾਰ ਹੋਇਆ ਮਚੌਲ ਮੁਸ਼ਤਾਕ ਸਤੀਸ਼ ਦਾ ਭਾਈ ਗਹਿਣੇ ਕੇ ਤੇ ਮਹਿੰਗੇ ਕੇ ਮਹਿੰਗਾ ਪਰੇ ਬੱਖੇ ਵਾਲਾ ਪਾਕ ਬੰਧਨ ਇਹਨਾਂ ਕੋਲ ਬੀਜ ਚੰਗੇ ਪਏ ਨੇ ਭੱਲੋ ਚੱਕੀਆਂ ਵਾਲੇ ਮਲਕ ਕਾਲੀ ਮਲਕ ਠੀਕ ਹੈ ਜੀ ਇਹਨਾਂ ਕੋਲ ਬੀਜ ਚੰਗੇ ਨੇ ਇਹਨਾਂ ਕੋਲ ਲਵੋ ਸੌਂਸੀ ਕੋਲ ਲਵੋ ਕਾਫੀ ਬੰਦੇ ਨਾਸਰ ਗੁਜਰ ਵਾ ਉੱਥੇ ਬੈਠਾ ਚੱਕੀਆਂ ਵਾਲੇ ਇਹਨਾਂ ਕੋਲ ਲਵੋ ਬੀਜ ਚੰਗਾ ਵਾ ਤੇ ਇੱਧਰ ਮਿਸਾਲ ਵੀ ਕਸੂਰ ਵੱਲ ਨੂੰ ਚੱਲ ਜਾਓ ਜਿੱਥੇ ਬੱਕਰੀਆਂ ਨੇ ਗੜ੍ਹ ਨੇ ਸਰਕਾਰ ਲਿਆਕਤ ਦਾ ਬਾਬੇ ਪ੍ਰਸਾਦਕ ਦਾ ਮੁੰਡਾ ਚੌਰੀ ਅਰਬ ਲੋਚ ਸਾਨੀ ਮੁੰਡਾ ਨਸਾਰੀ ਇੱਕ ਮੁੰਡਾ ਉਹਦੇ ਕੋਲ ਬੀਜ ਚੰਗਾ ਵਾ ਇੱਕ ਰਮਜਾਨ ਲੰਮਾ ਵਾ ਉਹਦੇ ਕੋਲ ਬੀਜ ਚੰਗਾ ਵਾ ਲਾਹੌਰ ਦੇ ਵਿੱਚ ਤੁਹਾਨੂੰ ਦੱਸਣਾ ਤੁਸੀਂ ਠੇਕੇਦਾਰ ਤੇ ਮਹਿਲ ਸ਼ਾਦਾ ਮੌਲਾ ਗੁੱਜਰ ਬੈਠਾ ਵਾ ਜੱਲੋ ਪਾਰਕ ਤੇ ਉਹ ਬੈਠਾ ਵਾ ਮਹਿਲ ਸ਼ਾਦੇ ਕੇ ਕਾਲੇ ਕੇ ਮੁਸਤਫਾ ਜੱਟ ਭੋਗੀ ਵਾਲ ਬੈਠੇ ਸ਼ਾਲਾਬਾਦ ਇਹਨਾਂ ਕੋਲ ਵੀ ਚੰਗੀਆਂ ਬੱਕਰੀਆਂ ਇਹਨਾਂ ਨੂੰ ਪਤਾ ਕਰੋ ਸ਼ੇਖੂਪੁਰ ਚੱਲ ਜਾਓ ਬੂਟੀ ਗੁੱਜਰ ਤੇ ਔਰਤ ਨਾਰੇ ਦੇ ਵਿੱਚ ਬੈਠੇ ਨੇ ਮੋਤੀ ਗੁੱਜਰ ਤੇ ਇੱਥੇ ਭਿੱਖੀ ਬੂਟਾ ਜੱਟ ਠੀਕ ਹੈ ਇਹਨਾਂ ਕੋਲ ਬੀਜ ਚੰਗੇ ਨੇ ਅੱਛਾ ਜੀ ਇਹਨਾਂ ਕੋਲ ਬੀਤਲ ਬੱਕਰੀਆਂ ਦਾ ਚੰਗਾ ਬੀਜ ਲੱਭ ਜੇ ਕਰੇਗਾ ਕਹਿੰਦਾ ਜੀ ਇਹਨਾਂ ਕੋਲ ਬੱਕਰੀਆਂ ਦੇ ਬੀਜ ਲਵੋ ਇਹਨਾਂ ਘਰਾਂ ਦੇ ਵਿੱਚੋਂ ਇੱਕ ਘਰ ਨਹੀਂ ਦੂਜੇ ਚੱਲ ਜਾਓ ਦੂਜਿਆਂ ਦੂਜੇ ਚੱਲ ਜਾਓ ਅੱਗੇ ਲਓ ਯਾਨੀ ਕਿ ਸ਼ੇਖੂਪੁਰ ਨਾਰੇ ਮੈਂ ਤੁਹਾਨੂੰ ਦੱਸਿਆ ਨਾ ਮਾਨਾ ਵਾਲੇ ਮਾਨਾ ਵਾਲੇ ਕੋਲ ਨਾਰਾ ਚੱਕ ਵਾ ਕਾਲਾ ਮੀਆਂ ਤੇ ਅਫਜ਼ਲ ਠੇਠੀਆ ਤਾਨੀ ਕੇ ਜਾਂਗੇ ਕੇ ਇਹਨਾਂ ਕੋਲ ਬੀਜ ਚੰਗਾ ਪਿਆ ਵਾ ਸਾਰੇ ਥੱਲੇ ਥੱਲੇ ਜਿੰਨੇ ਤੁਸੀਂ ਝੰਗ ਵਾਲੀ ਸਾਈਡ ਇੱਧਰ ਚੱਲ ਜਾਓ ਸ਼ੇਖੂਪੁਰ ਕੁਜਰਾਂ ਵਾਲੇ ਬਾਬਾ ਫੁੰਮਣ ਵਿਕਾਸ ਗੁਰਮੋਲੇ ਯਾਨੀ ਕਿ ਅਲੱਗ ਵੱਜਦੇ ਨੇ ਇਹਨਾਂ ਕੋਲ ਵਰਿਆਵਾਂ ਚੰਗਾ ਬੀਜ ਆ ਅੱਗੋਂ ਫੈਸਲਾਬਾਦ ਹੈਗੇ ਨੇ ਮਾਸ਼ਾਅੱਲਾ ਚੌਰੀ ਲਿਆਸ ਗੁੱਜਰ ਰਫੀਕ ਗੁੱਜਰ ਚੌਰੀ ਫੀਕੀ ਜਿਹਨੂੰ ਕਹਿੰਦੇ ਨੇ ਚੰਗੀਆਂ ਬੱਕਰੀਆਂ ਦਾ ਨਾਮ ਹੀ ਨੇ ਤਾਂ ਸਹੀ ਸਹੀ ਬਾਬਾ ਚੂੜਾ ਬੱਗਾ ਉਹਦਾ ਬੇਟਾ ਉਹਨਾਂ ਕੋਲ ਬੀਜ ਚੰਗੇ ਪਏ ਨੇ ਸਹੀ ਜੀ ਜਿਹਨਾਂ ਨੂੰ ਸ਼ਨਾਖਤ ਆ ਜਿਹਨਾਂ ਨੂੰ ਪਤਾ ਵਾ ਉਹ ਤੁਹਾਨੂੰ ਦੱਸ ਦੇਣਗੇ ਵੀ ਇਹਦੇ ਕੋਲ ਬੀਜ ਲੈ ਲਓ ਠੀਕ ਹੈ ਅਤੇ ਫੈਸਲਾਬਾਦ ਸਾਰੇ ਚੌਰੀ ਯਕੂਬ ਗੁੱਜਰ ਬਣਾਇਆ ਸੁਲਤਾਨ ਨਗਰ ਵਾਲਾ ਗੁਲਾਮਾਬਾਦ ਠੀਕ ਹੈ ਇਹਨਾਂ ਕੋਲ ਸੂਲਾ ਵਾ ਇੱਕ ਮੁੰਡਾ ਇੱਕ ਵਾਇਆ ਵਾ ਵਾਇਆ ਇਹਨੂੰ ਕਹਿੰਦੇ ਠੀਕ ਹੈ ਉਹ ਵੀ ਆ ਫੈਸਲਾਬਾਦ ਸਾਈਡ 'ਤੇ ਠੀਕ ਹੈ ਥੱਲੇ ਚੌਂਦਰੀ ਦੇ ਕੋਲ ਹੈਗਾ ਵਾ ਬਿਸਕੋਟ ਦੇ ਕੋਲ ਪੱਲੂ ਆਪਣਾ ਚੌਲੀ ਛਾਨਾ ਗੁੱਜਰ ਠੀਕ ਹੈ ਸ਼ਹਿਰ ਦੇ ਵਿੱਚ ਹੀ ਰਹਿੰਦਾ ਉਹਨੂੰ ਕੋਈ ਬੀਜ ਚੰਗਾ ਵਾ ਅੱਗੋਂ ਚੌਲੀ ਸੰਭਰ ਸੰਭਰ ਜਿਹੜਾ ਤੁਹਾਨੂੰ ਅਸ਼ਰਫ ਗੁੱਜਰ ਦਾ ਮਸ਼ਹੂਰੀ ਦਿੰਦਾ ਸੀ ਨਾ ਵੀ ਫੈਸਲਾਬਾਦ ਸਾਨੂੰ ਪਤਾ ਜੀ ਇਹਨਾਂ ਨੇ ਬੱਕਰੇ ਜ਼ਿਆਦਾ ਤੌਰ ਸਾਡੇ ਤੋਂ ਸਾਹਿਬ ਜ਼ਿਲ੍ਹੇ ਜਲ ਜਾ ਛੱਡੇ ਆ ਠੀਕ ਹੈ ਜੀ ਉਹਨੂੰ ਕਹਿ ਦਿੰਦੇ ਫੈਸਲਾਬਾਦ ਆ ਮੈਂ ਤੁਹਾਨੂੰ ਕਿੰਨੀਆਂ ਬੱਕਰੀਆਂ ਦਿਖਾਈਆਂ ਨਾ ਤੁਹਾਨੂੰ ਅਗਲੇ ਇੱਕ ਦਿਨ ਹਾਂਜੀ ਵੱਡੇ ਚੈਨਲ ਇਸ ਤਰ੍ਹਾਂ ਕਰਾਸ ਕਰਨ ਦੇ ਆ ਇਸ ਤਰ੍ਹਾਂ ਤੁਸੀਂ ਵੀ ਕਰੋ ਇਹਨਾਂ ਨੇ ਵੀ ਇਹਨਾਂ ਕੋਲ ਬੀਜ ਲਵੋ ਬਸ ਠੀਕ ਹੈ ਜੀ ਸਾਨਾ ਹੋ ਗਿਆ ਸੰਦ ਬਾਜ 26 ਪੁਲੀਆਂ ਦੇ ਕੋਲ ਹੈਗਾ ਸਮੁੰਦਰੀ ਦੇ ਕੋਲ ਆਪਣਾ ਪੱਪੂ ਗੁੱਜਰ ਠੀਕ ਹੈ ਜੀ ਅਤੇ ਕਾਸਮ ਮੁੰਡਾ ਬਹੁਤ ਅੱਛਾ ਉਹਨਾਂ ਕੋਲ ਬੀਜ ਆ ਨਾਲ ਹੀ ਮਤਲਬ 52 ਦੇ ਵਿੱਚ ਹੈਗਾ ਵਾ ਨਿਆਜ ਗੁੱਜਰ ਰਾਣਾ ਘਾਉਂ ਬੀਜ ਚੰਗਾ ਵਾ ਅਤੇ ਕਾਫੀ ਘਰ ਨੇ ਪਰ ਗੋਜਰੇ ਕੋਲ ਤੁਹਾਨੂੰ ਦੱਸਿਆ ਸੀ ਗੱਕ ਗੁੱਜਰ ਕੇ ਪੰਜਾ ਪੰਜਾ ਹੋਇਆ ਭਰਾਈ 98 ਵਾਲਾ ਇਹਨਾਂ ਕੋਲ ਬੀਜ ਚੰਗਾ ਇੱਧਰੋਂ ਆਪਣਾ ਚਲਾ ਗਿਆ ਕਮਾਲੀਏ ਦਾਰਾ ਮਲਕ ਦਾਰਾ
ਜਲਾਇਆ ਠੀਕ ਹੈ ਚੰਗਾ ਇਹਨਾਂ ਕੋਲ ਬੀਜ ਹੋਣਾ ਵਾ ਇਹਨਾਂ ਨੂੰ ਸ਼ੌਂਕ ਹੈ ਜਿਹਨਾਂ ਘਰਾਂ ਨੂੰ ਜਿਹੜੇ ਬੈਸਟ ਬਣਦੇ ਨਾ ਜਿਹਨਾਂ ਸ਼ੌਂਕ ਆ ਪੰਜਾਬ ਦੇ ਵਿੱਚ ਹਾਈ ਲੈਵਲ ਜਿਹਨਾਂ ਨੇ ਕਿਸੇ ਨੂੰ ਸ਼ੌਂਕ ਆ ਕਿਸੇ ਨੂੰ ਪਤਾ ਨੀਗਾ ਲੋਕ ਦੱਸਦੇ ਨੇ ਇਹਨਾਂ ਘਰਾਂ ਦਾ ਸਹੀ ਸਹੀ ਇਹਨਾਂ ਕੋਲ ਬੀਜ ਬੜੇ ਬੜੇ ਚੰਗੇ ਅੱਗੋਂ ਤੁਹਾਨੂੰ ਦੱਸਣਗੇ ਸ਼ਾਖਾਂ ਵੀ ਇੱਥੇ ਵੀ ਬੱਕਰੀਆਂ ਹੈਗੀਆਂ ਉੱਥੇ ਵੀ ਬੱਕਰੀਆਂ ਹੈਗੀਆਂ ਠੀਕ ਹੈ ਅੱਛਾ ਤੁਹਾਨੂੰ ਸਾਰੇ ਮੀਨ ਕੇ ਪੰਜਾਬ ਦੇ ਪਤਾ ਮਾਸ਼ਾਅੱਲਾ ਬਾਕੀ ਝੰਗ ਦੇ ਵਿੱਚ ਬਾਗਾ ਉਹ ਜਿਹੜੇ ਝੰਗ ਦੇ ਬਾਗਾ ਨਹੀਂ ਆ ਹਾਂਜੀ ਉੱਥੇ ਬੱਕਰੇ ਜਾਂਦੇ ਨੇ ਲਿਜਾਂਦੇ ਕਾਫੀ ਬੰਦੇ ਚੋਰੀ ਰਫੀਕ ਗੁੱਜਰ ਕੋਲੋਂ ਇਹਦੇ ਕੋਲੋਂ ਲਿਆਸ ਕੋਲੋਂ ਸਾਡੇ ਕੋਲ ਵੀ ਖੜਦੇ ਨੇ ਹਾਂਜੀ ਬੀਜ ਤੌਰ ਸਹੀ ਜੀ ਇਨਸ਼ਾਅੱਲਾ ਇਹਨਾਂ ਕੋਲ ਬੀਜ ਚੰਗਾ ਵਾ ਇੱਕ ਦਫਾ ਨਾ ਜੀ ਆਪਣਾ ਨੰਬਰ ਬੋਲ ਦਿਓ ਦੋਸਤ ਨਾਲ ਕਾਫੀ ਹੁੰਦੇ ਇੱਦਾਂ ਦੇ ਜਿਹੜੇ ਮੇਰੇ ਕੋਲ ਪੁੱਛਦੇ ਹੁੰਦੇ ਸਾਡੇ ਇਲਾਕੇ 'ਚ ਕਿਹੜਾ ਸਾਡੇ 'ਚ ਕਿਹੜਾ ਉਹਨਾਂ ਨੂੰ ਵੀਡੀਓ 'ਚ ਨਹੀਂ ਵੀ ਸਮਝ ਲੱਗਦੀ ਕਦੇ ਦੇਖੋ ਜੀ ਕਈਆਂ ਦੇ ਨੰਬਰ ਹੈਗੇ ਆ ਆਪਣਾ ਬੋਲ ਦਿਓ ਆਪਣਾ ਮੈਂ ਆਪਣਾ ਨੰਬਰ ਤੁਹਾਨੂੰ ਬੋਲਦਾ ਵਾਂ 0307 77 75 77 977 972 972 0341 0341 62 62 84 84 ਟੈਲਨਾਰ ਆ ਠੀਕ ਹੈ ਜੀ ਪੂਰਾ ਜਾਇਜ਼ ਦਾ ਵਾ ਠੀਕ ਹੈ ਜੀ ਤੇ ਇਨਸ਼ਾਅੱਲਾ ਠੀਕ ਹੈ ਜੀ ਮਰਜ਼ੀ ਆਪਣੇ ਕੋਲੋਂ ਕਿਸੇ ਨੂੰ ਮਗਰ ਨਾ ਲੱਗੋ ਇਨਸ਼ਾਅੱਲਾ ਜੀ ਇਹ ਵੀਡੀਓ ਆਪਣੀ ਹੋ ਗਈ ਹੈ ਦੋਸਤਾਂ ਨੇ ਹੋਰ ਵੀ ਕੋਈ ਸਵਾਲ ਰਹਿ ਜਾਂਦਾ ਇਨਸ਼ਾਅੱਲਾ ਪੁੱਛਣਗੇ ਤੇ ਇਨਸ਼ਾਅੱਲਾ ਅਗਲੀ ਵੀਡੀਓ ਬਣਾਵਾਂਗੇ ਤੇ ਅੱਜ ਲਈ ਇੰਨੇ ਕਾਫੀ ਇਨਸ਼ਾਅੱਲਾ ਨੈਕਸਟ ਵੀਡੀਓ ਆਪਾਂ ਹੋਰ ਦੱਸਾਂਗੇ ਬਹੁਤ ਸ਼ੁਕਰੀਆ ਸਰ ਤੋ ਵਿਵਰ ਅੱਜ ਕੇ ਲਈ ਇਤਨਾ ਹੀ ਕਾਫੀ ਹੈ ਅਗਰ ਕੋਈ ਕੁਐਸਚਨ ਨਹੀਂ ਵੀ ਇਨਕੀ ਯਾਦ ਰਹਾ ਤੋ ਆਪ ਕਹਿ ਸਕਤੇ ਇਨਸ਼ਾਅੱਲਾ ਨੈਕਸਟ ਇੱਕ ਹੋਰ ਵੀਡੀਓ ਕ੍ਰੀਏਟ ਕਰ ਲਵਾਂਗੇ ਠੀਕ ਹੈ ਨਾ ਤੋ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਇਨਸ਼ਾਅੱਲਾ ਗੋਟ ਫਾਰਮਿੰਗ ਕੀ ਤਕਰੀਬਨ 10 ਵੀਡੀਓਜ਼ ਆਏਗੀ ਇਸ ਚੈਨਲ ਪਰ ਔਰ ਬਾਅਦ ਮੇਂ ਇਨਸ਼ਾਅੱਲਾ ਕੈਟਲ ਫਾਰਮਿੰਗ ਫਿਰ ਬਰਡ ਫਾਰਮਿੰਗ ਟੋਟਲ ਹਰ ਕਿਸਮ ਕੇ ਨਾ ਐਨੀਮਲਸ ਕੋ ਕਵਰ ਕਰੇਂਗੇ ਠੀਕ ਹੈ ਤੋ ਚਲੇ ਅੱਜ ਕੀ ਵੀਡੀਓ ਐਂਡ ਕਰਤੇ ਹੈ।